ਸਤਿ ਸ਼੍ਰੀ ਅਕਾਲ ਦੋਸਤੋ, ਟਰਮਨ ਕਿੰਗ ਪ੍ਰਦੀਪ ਗਹਿਲ ਯੂਟਿਊਬ ਚੈਨਲ 'ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਲੈ ਕੇ ਆਏ 7.5 ਮੀਟਰ ਬਟਾਂ ਵਾਲੀ ਪੱਗ ਦੀ ਵੀਡੀਓ, ਔਰ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹ ਵੀ ਦੱਸਿਆ ਜਾਵੇਗਾ ਕਿ ਜੋ ਤੁਸੀਂ ਤੀਜੇ ਜਾਂ ਚੌਥੇ ਲੜ ਦੇ ਵਿੱਚ ਕੱਪੜਾ ਪਾਉਣਾ ਉਹ ਕਿਸ ਤਰੀਕੇ ਦੇ ਨਾਲ ਪਾਉਣਾ। ਸੋ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਸਾਰੇ ਵੀਰਾਂ ਤੱਕ ਇਹ ਵੀਡੀਓ ਪਹੁੰਚ ਜਾਵੇ। ਅਤੇ ਵੀਡੀਓ ਦੇ ਵਿੱਚ ਤੁਹਾਨੂੰ ਬਾਟ ਵੀ ਕਿਸ ਤਰੀਕੇ ਨਾਲ ਪਾਉਣੇ ਉਹ ਵੀ ਸਪੈਸ਼ਲੀ ਦੱਸਿਆ ਜਾਵੇਗਾ। ਤੁਸੀਂ ਦੇਖੋ ਉੱਪਰ ਜਿਵੇਂ ਕਿ ਪਤਲੇ ਲੜ ਦੇ ਵਿੱਚ ਆਪਾਂ ਪਿੰਚ ਕਰਕੇ ਹਲਕਾ ਹਲਕਾ ਉਸਨੂੰ ਥੱਲੇ ਨੂੰ ਖਿੱਚਦੇ ਹੋਏ ਬਟ ਪਾਵਾਂਗੇ, ਔਰ ਦੂਸਰੀ ਸਾਈਡ ਵੀ ਜਿੱਥੋਂ ਦੀ ਆਪਾਂ ਪਹਿਲਾਂ ਲੜ ਲੈ ਕੇ ਆਏ ਸੀ ਉਸੇ ਜਗ੍ਹਾ ਤੋਂ ਆਪਾਂ ਦੂਸਰਾ ਲੜ ਉੱਪਰ ਦੀ ਲੈ ਕੇ ਆਵਾਂਗੇ, ਔਰ ਇੱਧਰਲੀ ਸਾਈਡ ਤੋਂ ਪਾਉਣੀ ਉਨੀ ਖੁੱਲ੍ਹਣੀ ਹੈ ਜਿੰਨੀ ਪੂੜੀ ਦੀ ਚੜਾਈ ਹੁੰਦੀ ਹੈ। ਤਾਂ ਇਸ ਤੋਂ ਬਾਅਦ ਅਗਲੇ ਪਾਸੇ ਫਿਰ ਦੇਖੋ ਬਟ ਕਿਸ ਤਰੀਕੇ ਨਾਲ ਪਾਉਣੇ ਆ। ਹੇਠਲੀ ਸਾਈਡ ਹਮੇਸ਼ਾ ਕਦੇ ਵੀ ਪੱਗ ਬੰਨਣੀ ਹੋਵੇ ਤਾਂ ਥੱਲੇ ਵਾਲੀ ਸਾਈਡ ਜੋ ਕਿ ਪਤਲੇ ਦੋ ਪੱਲੇ ਹੁੰਦੇ ਹਨ ਉਹ ਆਪਾਂ ਥੱਲੇ ਰੱਖਾਂਗੇ, ਔਰ ਹਲਕਾ ਹਲਕਾ ਪਿੰਚ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਦੇਖੋ ਕਿਸ ਤਰੀਕੇ ਨਾਲ ਬਟ ਪਾਉਣੇ ਆ। ਇਸ ਤੋਂ ਇਲਾਵਾ ਬਹੁਤ ਸਾਰੇ ਵੀਰਾਂ ਦੇ ਆਪਣੇ ਕਮੈਂਟ ਔਰ ਮੈਸੇਜ ਆਏ ਨੇ ਜੋ ਕਿ ਪੱਗ ਜਿਹੜੀ ਅੱਖਾਂ ਦੇ ਉੱਪਰੋਂ ਚੱਕੀ ਜਾਂਦੀ ਆ, ਅੱਖਾਂ ਦੇ ਉੱਪਰੋਂ ਜਿਹੜੀ ਪੱਗ ਚੱਕੀ ਜਾਂਦੀ ਆ, ਉਸ ਦੇ ਰਿਲੇਟਡ ਵੀ ਆਪਾਂ ਬਹੁਤ ਜਲਦ ਵੀਡੀਓ ਲੈ ਕੇ ਆ ਰਹੇ ਹਾਂ। ਸੋ ਅੱਜ ਦੀ ਵੀਡੀਓ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਇਕੱਲੀ ਇਕੱਲੀ ਗੱਲ ਆ ਜਿਹੜੀ ਕਿ ਸਮਝ ਆ ਜਾਵੇ। ਸਟਾਰਟਿੰਗ ਤੋਂ ਤੁਸੀਂ ਦੇਖੋ ਜਿਹੜੇ ਸਾਰੇ ਪੇਚ ਆ ਤੁਸੀਂ ਦੇਖੋ ਇੱਕ ਜਗ੍ਹਾ ਤੋਂ ਨਿਕਲ ਰਹੇ ਨੇ, ਇੱਕ ਜਗ੍ਹਾ ਤੋਂ ਨਿਕਲਣ ਕਰਕੇ ਜਿਹੜੇ ਕਿ ਸ਼ੇਪ ਆ ਪੱਗ ਦੀ ਉਹ ਵੀ ਬਹੁਤ ਵਧੀਆ ਆਵੇਗੀ, ਅਤੇ ਜਿਹੜੇ ਬਾਟ ਆ ਉਹ ਵੀ ਬਹੁਤ ਵਧੀਆ ਪਾਉਣਗੇ, ਅਤੇ ਪੱਗ ਦੀ ਸ਼ੇਪ ਫਰੰਟ ਦੇ ਉੱਤੋਂ ਜੋ ਕਿ ਬੈਕ ਸਾਈਡ ਨੂੰ ਚਲੀ ਜਾਂਦੀ ਆ ਉਹ ਨਹੀਂ ਆਵੇਗੀ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਆਪਾਂ ਲੜ ਲਗਾਏ, ਔਰ ਤੀਸਰਾ ਲੜ ਲਗਾਉਣ ਤੋਂ ਬਾਅਦ ਆਪਾਂ ਹਲਕੀ ਹਲਕੀ ਸਫਾਈ ਆ ਜੋ ਉਹ ਤੁਸੀਂ ਦੇਖੋ ਬਾਜ ਦੇ ਨਾਲ, ਬਾਜ ਦੀ ਹੈਲਪ ਦੇ ਨਾਲ ਜੋ ਕਿ ਇਕੱਲੇ ਇਕੱਲੇ ਬਾਟ ਆ ਜੋ ਸਟਾਰਟਿੰਗ ਤੋਂ ਐਂਡ ਤੱਕ ਉਹ ਆਪਾਂ ਸਿੱਧੇ ਕਰਾਂਗੇ, ਅਤੇ ਨਾਲ ਹੀ ਇਸ ਦੇ ਆਪਾਂ ਬਾਅਦ ਦੇ ਵਿੱਚ ਜੋ ਕਿ ਇੱਕ 50 ਆ, 50 ਜਿੰਨਾ ਕੱਪੜਾ ਆਪਾਂ ਪੱਗ ਦੇ ਵਿੱਚ ਪਾਵਾਂਗੇ ਤਾਂ ਜੋ ਪੱਗ ਦੀ ਸ਼ੇਪ ਆ ਉਹ ਪ੍ਰੋਪਰ ਗੋਲ ਬਣ ਜਾਵੇ। ਬਹੁਤ ਸਾਰੇ ਵੀਰਾਂ ਦੇ ਮੈਸੇਜ ਆਉਂਦੇ ਸੀਗੇ ਕੱਪੜਾ ਕਿਸ ਤਰੀਕੇ ਨਾਲ ਪਾਉਣਾ, ਕਿਉਂਕਿ ਜਦ ਆਪਾਂ ਕੱਪੜਾ ਪਾਉਂਦੇ ਹਾਂ ਤਾਂ ਉਹ ਅਲੱਗ ਹੀ ਇੱਕ ਸ਼ੇਪ ਬਾਹਰਲੀ ਸਾਈਡ ਨੂੰ ਦਿਖਦਾ ਰਹਿੰਦਾ ਹੈ। ਜੇਕਰ ਤੁਸੀਂ ਪੱਗ ਦੇ ਵਿੱਚ ਫੁਲਾਵਟ ਦੇ ਲਈ ਕੱਪੜਾ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਤੀਸਰੇ ਜਾਂ ਚੌਥੇ ਲੜ ਦੇ ਵਿੱਚ ਪਾਉਣਾ ਗਾ, ਅਤੇ ਜਿਸ ਦੇ ਨਾਲ ਪੱਗ ਦੀ ਸ਼ੇਪ ਆ ਉਹ ਵੀ ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਦੇਖਣ ਨੂੰ ਮਿਲੇਗੀ, ਔਰ ਲਾਸਟ ਦੇ ਵਿੱਚ ਤੁਸੀਂ ਦੇਖੋਗੇ ਕਿ ਪੱਗ ਦੀ ਸ਼ੇਪ ਆ ਉਹ ਬਾਕੀ ਇੱਕ ਬਹੁਤ ਵਧੀਆ ਸ਼ੇਪ ਬਣੇਗੀ। ਇੱਕ ਤੋਂ ਬਾਅਦ ਇੱਕ ਲੜ ਤੁਸੀਂ ਦੇਖੋ ਇਕੱਠਾ ਆਪਾਂ ਅੰਦਰਲੀ ਸਾਈਡ ਕੱਪੜਾ ਬਿਲਕੁਲ ਨਹੀਂ ਮੋੜਾਂਗੇ, ਔਰ ਪਿੰਚ ਕਰਕੇ ਉੱਪਰ ਬਿਲਕੁਲ ਪਤਲਾ ਜੋ ਕੱਪੜਾ ਉਸਨੂੰ ਆਪਾਂ ਖਿੱਚਦੇ ਹੋਏ ਹੱਥਾਂ ਦੀ ਪਲੇਸਮੈਂਟ ਆ ਉਹ ਵੀ ਜ਼ਰੂਰ ਆਪਾਂ ਧਿਆਨ ਦੇ ਵਿੱਚ ਰੱਖਣੀ ਆ ਕਿ ਹੱਥ ਆ ਜਿਹੜੇ ਆਪਣੇ ਕਿੱਧਰਲੀ ਸਾਈਡ ਤੋਂ ਕਿਹੜੀ ਸਾਈਡ ਨੂੰ ਘੁੰਮ ਰਹੇ ਨੇ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਵੀ ਪੱਗ ਬੰਨਦੇ ਟਾਈਮ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜਾਂ ਫਿਰ ਹੇਠਾਂ ਦਿੱਤੇ ਗਏ ਨੰਬਰ ਦੇ ਉੱਤੇ ਕਾਲ ਜਾਂ ਮੈਸੇਜ ਕਰਕੇ ਸਾਨੂੰ ਦੱਸ ਸਕਦੇ ਹੋ। ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਵੀਡੀਓ ਜੋ ਕਿ ਅਸੀਂ ਲੈ ਕੇ ਆਵਾਂਗੇ, ਅਤੇ ਇੱਕ ਜ਼ਰੂਰੀ ਸੂਚਨਾ, ਅਤੇ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਚੈਨਲ 'ਤੇ ਆਪਾਂ ਬਲੌਗ ਵੀ ਜੋ ਕਿ ਡੇਲੀ ਰੂਟੀਨ ਦੇ ਹੋਇਆ ਕਰਨਗੇ ਉਹ ਪਾਇਆ ਕਰਾਂਗੇ। ਜੇਕਰ ਤੁਸੀਂ ਬਲੌਗ ਪਾਉਣ ਦੇ ਵਿੱਚ ਸਹਿਮਤ ਹੋ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਕਮੈਂਟ ਕਰਕੇ ਦੱਸੋ। ਬਿਲਕੁਲ ਹਲਕਾ ਜਾਂ ਤੁਸੀਂ ਦੇਖੋ ਆਪਾਂ ਅੰਗੂਠੇ ਦੇ ਨਾਲ ਕੱਪੜਾ ਇਕੱਠਾ ਕੀਤਾ, ਹੱਥਾਂ ਦੀ ਜਿਹੜੀ ਪਲੇਸਮੈਂਟ ਆ ਦੇਖੋ ਤੁਸੀਂ ਹੱਥ ਕਿਹੜੀ ਸਾਈਡ ਆਪਾਂ ਕਿੱਥੋਂ ਕਿੱਥੇ ਨੂੰ ਰੱਖੇ ਨੇ। ਕਈ ਵਾਰ ਜਦੋਂ ਆਪਾਂ ਦੂਸਰੀ ਸਾਈਡ ਜਿਹੜੇ ਹੱਥ ਦੇ ਵਿੱਚ ਪੂਣੀ ਹੁੰਦੀ ਹੈ ਆਪਾਂ ਹੱਥ ਥੱਲੇ ਜਾਂ ਉੱਪਰ ਜ਼ਿਆਦਾ ਚਲਿਆ ਜਾਂਦਾ ਹੈ ਤਾਂ ਉਹਦੇ ਨਾਲ ਆਪਾਂ ਨੂੰ ਕਾਫੀ ਪ੍ਰੋਬਲਮ ਆ ਜਾਂਦੀ ਹੈ। ਸੋ ਇਹਨਾਂ ਗੱਲਾਂ ਦਾ ਮੇਨਲੀ ਧਿਆਨ ਰੱਖਦੇ ਹੋਏ ਆਪਾਂ ਜੋ ਕਿ ਲਾੜਾ ਇਕੱਲਾ ਇਕੱਲਾ ਕਰਕੇ ਲਗਾਵਾਂਗੇ। ਤੁਸੀਂ ਦੇਖ ਸਕਦੇ ਹੋ ਪੱਗ ਦੀ ਸ਼ੇਪ ਪ੍ਰੋਪਰ ਗੋਲ, ਔਰ ਬਾਹਰਲੀ ਸਾਈਡ ਨੂੰ ਵੀ ਪੱਗ ਇੱਧਰਲੀ ਸਾਈਡ ਤੋਂ ਕਾਫੀ ਨਿਕਲ ਚੁੱਕੀ ਹੈਗੀ, ਅਤੇ ਇਸ ਤੋਂ ਬਾਅਦ ਅਗਲਾ ਲੜ ਆਪਾਂ ਲਗਾਵਾਂਗੇ। ਜੋ ਕਿ ਫਰੰਟ ਤੋਂ ਨੋਕ ਤੋਂ ਜਦੋਂ ਤੁਹਾਡਾ ਲਾੜਾ ਜੋ ਕੱਪੜਾ ਜੋ
ਥੋੜ੍ਹਾ ਬਹੁਤਾ ਥੱਲੇ ਨੂੰ ਨਿਕਲਦਾ ਹੈ ਤਾਂ ਤੁਸੀਂ ਉਸਨੂੰ ਨਾਲ ਦੀ ਨਾਲ ਹੀ ਸਟਾਰਟਿੰਗ ਦੇ ਵਿੱਚ ਉਹ ਕਰ ਸਕਦੇ ਹੋ। ਸੋ ਇਸ ਤੋਂ ਬਾਅਦ ਅਗਲਾ ਲੜ ਲੱਗੇਗਾ, ਇੱਧਰਲੀ ਸਾਈਡ ਤੋਂ ਹਲਕੇ ਹਲਕੇ ਲੜ ਆ ਜੋ ਪੇਚ ਆ ਜੋ ਉਹ ਥੱਲੇ ਵਾਲੀ ਸਾਈਡ ਨੂੰ ਆਪਾਂ ਲੈ ਕੇ ਆਵਾਂਗੇ, ਔਰ ਦੂਸਰੀ ਸਾਈਡ ਤੋਂ ਉੱਪਰ ਵੱਲ ਨੂੰ ਲੈ ਕੇ ਜਾਵਾਂਗੇ। ਇੱਧਰ ਜੋ ਲਾਸਟ ਲੜ ਆ ਉਹ ਤੁਸੀਂ ਸਾਫ ਵੀ ਲਾ ਸਕਦੇ ਹੋ ਅਤੇ ਵੱਟ ਵੀ ਪਾ ਸਕਦੇ ਹੋ। ਬਹੁਤ ਸਾਰੇ ਵੀਰਾਂ ਦਾ ਇਸ ਜਗ੍ਹਾ ਦੇ ਉੱਤੇ ਜੋ ਕਟੋਆ ਇੱਕ ਪੈ ਜਾਂਦਾ ਗਾ, ਉਹ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਆਪਾਂ ਇੱਥੇ ਕੱਪੜਾ ਖਿੱਚਾਂਗੇ, ਔਰ ਹਲਕਾ ਹਲਕਾ ਅੱਗਿਓਂ ਪ੍ਰੈਸ ਕਰਕੇ ਪ੍ਰੋਪਰ ਪਾਰਟ ਕੱਢ ਕੇ ਅਤੇ ਵਧੀਆ ਸ਼ੇਪ ਦੇ ਕੇ ਤੁਸੀਂ ਦੇਖੋ ਆਪਾਂ ਲੜ ਲਗਾਵਾਂਗੇ ਲਾਸਟ। ਹਲਕਾ ਹਲਕਾ ਪੱਗ ਨੂੰ ਮੂਹਰੋਂ ਆਪਾਂ ਤੁਸੀਂ ਦੇਖੋ ਸੈਟਿੰਗ ਕਰਾਂਗੇ, ਸੈਟਿੰਗ ਕਰਨ ਦੇ ਬਾਅਦ ਦੇ ਵਿੱਚ ਆਪਾਂ ਲਾਸਟ ਲਾੜਾ ਉਹ ਲਗਾਵਾਂਗੇ। ਫੈਫਟੀ ਹਲਕੀ ਜਿਹੀ ਆਪਾਂ ਫੈਫਟੀ ਥੱਲੇ ਨੂੰ ਖਿੱਚਾਂਗੇ ਤਾਂ ਜੋ ਦੇਖਣ ਦੇ ਵਿੱਚ ਵੱਡੀ ਫੈਫਟੀ ਕਾਫੀ ਚੰਗੀ ਸੋਹਣੀ ਲੱਗੇਗੀ। ਦੋਵੇਂ ਲੜ ਅੰਦਰਲੀ ਸਾਈਡ ਮੋੜਾਂਗੇ, ਅੰਦਰਲੀ ਸਾਈਡ ਲੜ ਮੋੜਨ ਤੋਂ ਬਾਅਦ ਦੇ ਵਿੱਚ ਤੁਸੀਂ ਦੇਖੋ ਕਿ ਵਧੀਆ ਤਰੀਕੇ ਨਾਲ ਜੋ ਕਿ ਪੱਗ ਆਪਣੀ ਉਹ ਕੰਪਲੀਟਲੀ ਬੰਨੀ ਹੋਈ ਜਾ ਚੁੱਕੀ ਆ। ਇੱਥੇ ਆਪਾਂ ਪੱਗ ਪੈਨ ਲਗਾਵਾਂਗੇ, ਔਰ ਪੱਗ ਪੈਨ ਦੀ ਹੈਲਪ ਦੇ ਨਾਲ ਅੰਦਰਲੀ ਸਾਈਡ ਕਲਗੀ ਦੀ ਤਰ੍ਹਾਂ ਲੜ ਨੂੰ ਮੋੜਦੇ ਹੋਏ ਲਗਾਵਾਂਗੇ। ਔਰ ਜੇਕਰ ਇਸ ਵੀਡੀਓ ਦੇ ਵਿੱਚ ਜੋ ਕਿ ਪੱਗ ਬੰਨੀ ਗਈ ਉਸਦੀ ਪੂਣੀ ਦੇਖਣੀ ਚਾਹੁੰਦੇ ਹੋ ਤਾਂ ਜਾਂ ਬੇਸ ਦੀ ਵੀਡੀਓ ਦੇਖਣੀ ਚਾਹੁੰਦੇ ਹੋ ਤੁਸੀਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ 'ਤੇ ਕਲਿੱਕ ਕਰਕੇ ਦੇਖ ਸਕਦੇ ਹੋ। ਔਰ ਹੋਰ ਵੀਡੀਓ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਅਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗਣੀ ਇਹ ਵੀ ਤੁਸੀਂ ਜ਼ਰੂਰ ਦੱਸੋ ਕਮੈਂਟ ਬਾਕਸ ਦੇ ਵਿੱਚ। ਅਤੇ ਅਖੀਰ ਦੇ ਵਿੱਚ ਤੁਸੀਂ ਦੇਖੋ ਹਲਕੀ ਜਿਹੀ ਜੋ ਕਿ ਪੱਗ ਦੀ ਸ਼ੇਪ ਆ ਉਹ ਇੱਧਰਲੀ ਸਾਈਡ ਤੋਂ ਆਪਾਂ ਉੱਪਰ ਵੱਲ ਨੂੰ ਚੱਕ ਕੇ ਬਹੁਤ ਹੀ ਵਧੀਆ ਤਰੀਕੇ ਨਾਲ ਜੋ ਕਿ ਪਟਿਆਲਾ ਸ਼ਾਹੀ ਸ਼ੇਪ ਆ ਉਹ ਬਣ ਚੁੱਕੀ ਹੈ। ਸਭ ਤੋਂ ਜੋ ਕਿ ਪਹਿਲਾਂ ਲੜ ਲਗਾਇਆ ਸੀ ਉਸ ਦੇ ਨਾਲ ਆਪਾਂ ਲਾਸਟ ਦੇ ਵਿੱਚ ਸਿਰ ਕਵਰ ਕਰਾਂਗੇ। ਪੱਗ ਦੀ ਸ਼ੇਪ ਜੋ ਆਪਾਂ ਇਸ ਸਾਈਡ ਤੋਂ ਤਿੱਖੀ ਕਰਦੇ ਹਾਂ ਜਿੱਦਾਂ ਕਿ ਵੀਰ ਗੌਰ ਰਾਮਗੜੀ ਆ, ਅਤੇ ਇਸ ਤੋਂ ਇਲਾਵਾ ਹੋਰ ਵੀ ਕਈ ਵੀਰ ਬਣਦੇ ਆ, ਉਹਨਾਂ ਦੀਆਂ ਵੀਡੀਓ ਵੀ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਲੈ ਕੇ ਆਵਾਂਗੇ। ਸੋ ਕਿਸ ਤਰੀਕੇ ਨਾਲ ਇੱਧਰਲੀ ਸਾਈਡ ਤੋਂ ਆਪਾਂ ਜੋ ਕਿ ਪੱਗ ਦੀ ਨੋਕ ਆ ਇੱਕ ਪਾਸੋਂ ਉੱਪਰ ਨੂੰ ਚੱਕੀ ਆ ਉਹ ਵੀ ਆਪਾਂ ਡਿਟੇਲ ਦੇ ਵਿੱਚ ਅਗਲੀ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ। ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਧੰਨਵਾਦ।